ਸਤਿ ਸ੍ਰੀ ਅਕਾਲ ਦੋਸਤ ਪ੍ਰੋਗਰਾਮ ਵਾਕ ਐਂਡ ਟਾਕ ਵਿਦ ਡਾਕਟਰ ਹਰਜਿੰਦਰ ਵਾਲੀਆ ਵਿੱਚ ਤੁਹਾਡਾ ਸਵਾਗਤ ਹੈ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਉਹ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਜਿਨ੍ਹਾਂ ਨੇ ਸਮਾਜ ਦੇ ਵਿੱਚ ਜਿਨ੍ਹਾਂ ਨੇ ਦੇਸ਼ ਦੇ ਲਈ ਜਿਨ੍ਹਾਂ ਨੇ ਕੌਮ ਲਈ ਬਹੁਤ ਵੱਡੀਆਂ ਮੱਲਾਂ ਮਾਰੀਆਂ ਹੁੰਦੀਆਂ ਨੇ ਆਪਣਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਾਇਆ ਹੁੰਦਾ ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਮੈਂ ਮੁਲਾਕਾਤ ਕਰਵਾਉਣ ਜਾ ਰਿਹਾ ਉਹ ਵੀ ਇਸੇ ਤਰ੍ਹਾਂ ਦੀ ਇੱਕ ਸ਼ਖਸੀਅਤ ਹੈ ਡਾਕਟਰ PS ਪਸਰੀਚਾ ਫਾਰਮਰ DGP ਮਹਾਰਾਸ਼ਟਰਾ IPS ਨੇ 70 ਦੇ ਬੈਚ ਦੇ IPS ਆਫਿਸਰ ਸਿੱਖਾਂ ਦਾ ਮਾਣ ਬਣੇ 30th ਜਿਹੜੇ ਕਮਿਸ਼ਨਰ ਮੁੰਬਈ ਦੇ ਬਣੇ ਜਿਨ੍ਹਾਂ ਨੂੰ ਅੱਜ ਪਹਿਲਾਂ ਬੰਬੇ ਕਹਿੰਦੇ ਸੀ ਅੱਜ ਕੱਲ੍ਹ ਮੁੰਬਈ ਕਹਿ ਰਹੇ ਹਾਂ ਉੱਥੋਂ ਦੇ ਕਮਿਸ਼ਨਰ ਬਣੇ DGP ਬਣੇ ਇਹ ਉਹਨਾਂ ਦੇ ਇੱਕ ਪੱਖ ਹੈ ਇਸ ਤੋਂ ਇਲਾਵਾ ਜੋ ਵਾਹਿਗੁਰੂ ਨੇ ਉਹਨਾਂ 'ਤੇ ਬਖਸ਼ਿਸ਼ ਕੀਤੀ ਕਿ ਜਦੋਂ ਅਸੀਂ ਗੁਰਤਾ ਦਿਵਸ ਬਣਾਇਆ ਸਾਰੀ ਕੌਮ ਨੇ ਰਲ ਕੇ ਪੂਰੇ ਸਿੱਖ ਜਗਤ ਨੇ ਜਿਹੜੇ ਵਿਸ਼ਵ ਦੇ ਵਿੱਚ ਫੈਲੇ ਹੋਏ ਸਿੱਖ ਸੀ ਉਹ ਉਸ ਵੇਲੇ ਜਿਹੜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਐਡਮਿਨਿਸਟਰ ਸੀ ਜਿਹੜੇ ਪ੍ਰਬੰਧਕ ਸੀ ਸਾਰੀ ਪ੍ਰਬੰਧਕ ਕਮੇਟੀ ਦੇ ਉਹ ਪਸਰੀਚਾ ਸਾਹਿਬ ਸੀ ਔਰ ਸਰਕਾਰ ਵੱਲੋਂ ਉਹਨਾਂ ਦੀ ਇਹ ਡਿਊਟੀ ਲਾਈ ਗਈ ਸੀ ਜਿਸ ਤਰੀਕੇ ਨਾਲ ਉਹਨਾਂ ਨੇ ਉੱਥੇ ਇਹ ਕੰਮ ਬਾਖੂਬੀ ਨਿਭਾਇਆ ਉਸ ਦੀ ਸਾਰੇ ਸਿੱਖ ਜਗਤ ਵਿੱਚ ਬਹੁਤ ਪ੍ਰਸ਼ੰਸਾ ਹੋਈ ਤੀਸਰੇ ਨੰਬਰ 'ਤੇ ਜਿਹੜੀ ਗੱਲ ਉਹਨਾਂ ਦੇ ਸ਼ਖਸੀਅਤ ਦੇ ਪੱਖ ਵਿੱਚ ਜਾਂਦੀ ਹੈ ਅਸੀਂ ਹਰ ਰੋਜ਼ ਦੇਖ ਰਹੇ ਹਾਂ ਕਿ ਲੋਕ ਜਿੰਨੇ ਲੋਕ ਕੈਂਸਰ ਨਾਲ ਮਰ ਰਹੇ ਨੇ ਉਦੋਂ ਜ਼ਿਆਦਾ ਲੋਕ ਐਕਸੀਡੈਂਟਸ 'ਤੇ ਮਰ ਰਹੇ ਨੇ ਡਾਕਟਰ ਪਸਰੀਚਾ ਫਿਜ਼ਿਕਸ ਦੀ MSc ਨੇ ਉਦੋਂ ਬਾਅਦ IPS ਕੀਤੀ ਪਰ ਇਹਨਾਂ ਨੇ ਜਿਹੜੀ PhD ਕੀਤੀ ਉਹ ਮੈਨੇਜਮੈਂਟ ਦੇ ਕੀਤੀ ਇਹਨਾਂ ਦਾ ਟ੍ਰੈਫਿਕ ਮੈਨੇਜਮੈਂਟ 'ਤੇ ਰਿਸਰਚ ਦਾ ਫਰਕ ਹੈ ਇਹਨਾਂ ਵਿਸ਼ਿਆਂ 'ਤੇ ਅਸੀਂ ਅੱਜ ਗੱਲ ਕਰਾਂਗੇ ਅਤੇ ਕੁਝ ਅਸੀਂ ਹੋਰ ਵਿਸ਼ੇ ਲਵਾਂਗੇ ਜਿਨ੍ਹਾਂ 'ਚ ਸਮਾਜ ਨੂੰ ਜਿਹਦੀ ਸੇਧ ਦਿੱਤੀ ਜਾ ਸਕੇ ਪਸਰੀਚਾ ਸਾਹਿਬ ਤੁਹਾਡਾ ਇਸ ਪ੍ਰੋਗਰਾਮ ਸਵਾਗਤ ਹੈ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਰਿਹਾ ਸੀ ਕਿ ਤੁਸੀਂ ਸਿੱਖਾਂ ਦਾ ਮਾਣ ਬਣੇ ਬੜੀ ਛੋਟੀ ਉਮਰ ਦੇ ਵਿੱਚ ਤੁਸੀਂ IPS ਕੀਤੀ ਔਰ ਉਸ ਤੋਂ ਬਾਅਦ ਤੁਸੀਂ ਮਹਾਰਾਸ਼ਟਰ ਕੈਡਰ ਤੁਹਾਨੂੰ ਮਿਲਿਆ ਔਰ ਸਭ ਨੂੰ ਪਤਾ ਹੈ ਕਿ ਹਿੰਦੁਸਤਾਨ ਦੀ ਇਸ ਧਰਤੀ 'ਤੇ ਜਿਸ ਜਿੰਨਾ ਕ੍ਰਾਈਮ ਬੰਬੇ ਦੇ ਵਿੱਚ ਹੈ ਔਰ ਜਿਸ ਤਰੀਕੇ ਦਾ ਕ੍ਰਾਈਮ ਹੈ ਔਰ ਬਹੁਤ ਸਾਰੀਆਂ ਹੋਰ ਫੋਰਸਿਸ ਵੀ ਕੰਮ ਕਰਦੀਆਂ ਨੇ ਉਹਦੇ 'ਤੇ ਇਸ ਤਰ੍ਹਾਂ ਦਾ ਜਿਹੜਾ ਹੈ ਇੱਕ ਸਿੱਖ ਅਫਸਰ ਦਾ ਜਿਸ ਨੂੰ ਉਸ ਤੋਂ ਬਾਅਦ ਪ੍ਰੈਜ਼ੀਡੈਂਟ ਮਾਡਲ ਮਿਲਿਆ ਪੁਲਿਸ ਮਾਡਲ ਮਿਲਿਆ ਹੋਰ ਬਹੁਤ ਸਾਰੀ ਦੁਨੀਆਂ ਵਿੱਚ ਜਿਹੜੀ ਪ੍ਰਸ਼ੰਸਾ ਹੋਈ ਇਹ ਜਿਹੜਾ ਤੁਹਾਡਾ ਪੱਖ ਹੈ ਇਹਦੇ ਲਈ ਸਾਰੀ ਕੌਮ ਤੁਹਾਡਾ ਸਵਾਗਤ ਕਰਦੀ ਹੈ ਤੁਹਾਡੀ ਪ੍ਰਸ਼ੰਸਾ ਕਰਦੀ ਹੈ ਲੇਕਿਨ ਇਹਦੇ ਨਾਲ ਹੀ ਤੁਹਾਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹ ਡਿਊਰਿੰਗ ਦਿਸ ਸਰਵਿਸ ਕਿਹੜੀਆਂ ਖਾਸ ਗੱਲਾਂ ਨੇ ਜਿਹੜੀਆਂ ਤੁਹਾਡੇ ਅੱਜ ਯਾਦ ਨੇ ਕਿ ਜਦੋਂ ਤੁਸੀਂ DGP ਸੀ ਔਰ ਜਦੋਂ ਤੁਸੀਂ ਕਮਿਸ਼ਨਰ ਸੀ ਜਿਹਦੇ ਜਿਹੜਾ ਸਾਡੇ ਦਰਸ਼ਕਾਂ ਨੂੰ ਸਾਂਝਾ ਕਰਨਾ ਚਾਹੁੰਦੇ ਸੀ ਹਾਂ ਮੈਨੂੰ 38 ਸਾਲ ਵੱਲੋਂ ਸਰਵਿਸ ਵਿੱਚ ਮਿਲੇ ਅਤੇ ਅਲੱਗ ਅਲੱਗ ਤਰ੍ਹਾਂ ਦੀਆਂ ਪੋਸਟ ਲਿੱਤੀਆਂ ਸ਼ੁਰੂਆਤ ਮੇਰੀ ਨਾਗਪੁਰ ਤੋਂ ਹੋਈ ਸੀ ਜੀ ਇੱਕ ਚੀਜ਼ ਮੇਰੇ ਜ਼ਹਿਨੋ ਜ਼ਹਿਨ ਵਿੱਚ ਬਿਲਕੁਲ ਹੀ ਸਮਾ ਗਈ ਸੀ ਇੱਕ 7 ਅਪ੍ਰੈਲ 1973 ਦੀ ਗੱਲ ਹੈ ਜੀ ਕਿ ਕਮਨੋ ਰਾਈਟਸ ਹੋ ਰਹੇ ਸੀ ਬੜੇ ਵੱਡੇ ਅਤੇ ਦੋ ਸਮਾਜ ਤਲਵਾਰਾਂ ਬਰਛੇ ਲੈ ਕੇ ਖੜ੍ਹੇ ਸੀ ਅਤੇ ਅਸੀਂ ਵੀ ਪੁਲਿਸ ਫਾਇਰਿੰਗ ਤਿਆਰ ਹੋ ਗਏ ਸੀ ਓਕੇ ਮੈਂ ਕਿਹਾ 25 ਸਾਲ ਦਾ ਸੀ ਅੱਛਾ ਤੇ ਐਜ਼ ਏ ਅਫਸਰ DSP ਮੈਂ ASP ਸੀ ਅਸੀਂ ASP ਬੋਲਦੇ ਹੈਗੇ ਆ ਅੱਛਾ ਟ੍ਰੇਨਿੰਗ ਤੋਂ ਬਾਅਦ ਨਾ ਥੋੜ੍ਹਾ 1.5 ਸਾਲ ਮਿਲਦਾ ਹੈਗਾ ਜੀ ਜੂਨੀਅਰ ਆਫਿਸਰ ਦੇ ਤੌਰ ਤੇ ਅਚਾਨਕ ਪਤਾ ਨਹੀਂ ਮੈਨੂੰ ਲੱਗਾ ਇੱਕ ਮੈਂ ਇੱਕ ਓਲਡ ਲੇਡੀ ਦੇਖੀ 75 ਸਾਲ ਦੀ ਜੀ ਮੈਂ ਉਹਦੇ ਕੋਲ ਗਿਆ ਮੈਂ ਕਿਹਾ ਮਾਂ ਇਹਨਾਂ ਨੂੰ ਕਹੋ ਨਾ ਜਾਓ ਵਾਪਿਸ ਬੁੱਢੀ ਲੇਡੀ ਨੇ ਮੇਰੇ ਅੱਖਾਂ 'ਚ ਬੜਾ ਮੈਨੂੰ ਅੱਜ ਤੱਕ ਯਾਦ ਉਹਦੀ ਸ਼ਕਲ ਉਹਨੇ ਮੇਰੇ ਅੱਖਾਂ 'ਚ ਦੇਖਿਆ ਅਤੇ ਕਹਿੰਦੀ ਹੈ ਆਪ ਲੋਕ ਅਮੀਰ ਘਰਾਨੇ ਕੇ ਹੋ ਆਪਕੋ ਨਹੀਂ ਪਤਾ ਭੂਖ ਕਿਆ ਹੁੰਦੀ ਹੈ ਉਹਦੇ ਫੂਡ ਰਾਈਟਸ ਹੋ ਰਹੇ ਸੀ ਆਫਟਰ 71 ਵਾਰ ਮੈਂ ਕਿਹਾ ਮਾਂ ਅਗਰ ਮੇਰੇ ਪੇ ਵਿਸ਼ਵਾਸ ਕਰਤੀ ਹੋ ਆਜ ਕੇ ਬਾਅਦ ਮੈਂ ਖਾਣਾ ਇੱਕ ਹੀ ਵਾਰ ਖਾਊਂਗਾ ਜਬ ਤੱਕ ਫੂਡ ਕੀ ਜੋ ਸਮੱਸਿਆ ਹੈ ਇੰਡੀਆ ਮੇਂ ਖਤਮ ਨਹੀਂ ਹੋ ਜਾਤੀ ਜੀ ਮੈਂ ਖਾਣਾ ਇੱਕ ਦਿਨ ਦਾ ਛੱਡ ਦਿੱਤਾ ਸੀ ਇੱਕ ਵਾਰੀ ਖਾਣਾ ਸ਼ੁਰੂ ਕਰਤਾ ਸੀ ਅੱਛਾ 8 ਸਾਲ ਬਾਅਦ ਮੈਂ 81 ਦੇ ਵਿੱਚ ਕਦੀ ਕਿਸੇ ਮਹੀਨੇ ਮੈਨੂੰ ਯਾਦ ਨਹੀਂ ਹੈ ਜੀ ਫਿਰ ਮੈਂ ਖਾਣਾ 2 ਵਾਰੀ ਖਾਣਾ ਸ਼ੁਰੂ ਕੀਤਾ ਗੱਲ ਵਿਸ਼ਵਾਸ ਦੀ ਸੀ ਕਮਿਟਮੈਂਟ ਇੱਕ ਸੀ ਜੀ ਫਿਰ ਟ੍ਰੈਫਿਕ ਵਿੱਚ ਰਹੇ ਉੱਥੇ ਬੜੀਆਂ ਚੀਜ਼ਾਂ ਆਈਆਂ ਕਈ ਪ੍ਰੈਸ਼ਰ ਵੀ ਆਏ ਲੇਕਿਨ ਅੱਛੀ ਤਰੀਕੇ ਨਾਲ ਵਰਲਡ ਬੈਂਕ ਨਾਲ ਜੁੜਨ ਦਾ ਬੜਾ ਮੌਕਾ ਮਿਲਿਆ ਕਾਫੀ ਸਾਲ ਉੱਥੇ ਐਕਸਪੀਰੀਅੰਸ ਮਿਲਿਆ PhD ਹੋ ਗਈ ਫਿਰ ਕਿਤਾਬਾਂ ਲਿਖੀਆਂ ਅਤੇ ਕਰਦੇ ਕਰਦੇ ਫਿਰ ਮੈਂ ਕਮਿਸ਼ਨ ਇੰਟੈਲੀਜੈਂਸ ਬਣਿਆ ਸੀ ਉਦੋਂ ਕਾਫੀ ਟੈਰੋਰਿਜ਼ਮ ਅਤੇ ਸਿਕਿਉਰਿਟੀ ਮੈਨੇਜਮੈਂਟ 'ਤੇ ਕਾਫੀ ਸਿੱਖਣ ਦਾ ਮੌਕਾ ਮਿਲਿਆ
ਬਾਅਦ ਵਿੱਚ ਪੁਲਿਸ ਕਮਿਸ਼ਨਰ ਬਣੇ, ਵਿਚਕਾਰ ਕਮਲੋ ਰਾਜ ਬੜੇ ਹੋਏ ਸੀ। ਜੀ ਜੀ, ਉਹ ਇਹ ਗੱਲ ਅਕਸਰ 92-93 ਵਿੱਚ ਜਦੋਂ 1200-1300 ਲੋਕ ਮਰ ਗਏ ਸੀ ਬੰਬੇ ਵਿੱਚ, ਜਿਹੜਾ ਚੀਜ਼ ਕਦੀ ਸੋਚੀ ਵੀ ਨਹੀਂ ਸੀ। ਉਹਨਾਂ ਦਿਨਾਂ ਵਿੱਚ ਮੌਕਾ ਮਿਲਿਆ ਸੀ ਸਾਰਿਆਂ ਨੂੰ ਇਕੱਠੇ ਦੁਬਾਰਾ ਜ਼ਿੰਦਗੀ ਵਿੱਚ ਪਿਆਰ ਮੁਹੱਬਤ ਦੀ ਇੱਕ ਲਹਿਰ ਲਾਉਣ ਵਾਸਤੇ, ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ। ਸਿਰਫ ਇੱਕ ਸਵਾਲ ਇੱਥੇ। ਹਾਂਜੀ ਸਰ। ਕਿ ਤੁਸੀਂ ਸਾਰਾ ਕੁਛ ਦੇਖਿਆ, ਕੀ ਸਰਕਾਰ ਵੱਲੋਂ, ਸਰਕਾਰਾਂ ਆਈਆਂ, ਕਿੰਨੀ ਕੁ ਇੰਟਰਫਰੈਂਸ, ਕਿੰਨੀ ਕੁ ਦਖਲ ਅੰਦਾਜ਼ੀ ਹੁੰਦੀ ਹੈ ਜਾਂ ਹੋਈ ਤੁਹਾਡੇ ਕੰਮ ਦੇ ਦੌਰਾਨ? ਮੈਂ ਇੱਕ ਸੱਚਾਈ ਨਾਲ ਗੱਲ ਦੱਸਣਾ ਚਾਹੁੰਦਾ ਜੀ। ਜਿਹੜੇ ਪੋਲੀਟੀਸ਼ੀਅਨ ਹੁੰਦੇ ਨੇ ਨਾ, ਕਿਸੇ ਪਾਰਟੀ ਦੇ ਰਹਿਣ, ਉਹ ਬੜੇ ਸਮਾਰਟ ਹੁੰਦੇ ਆ ਜੀ। ਉਹਨਾਂ ਨੂੰ ਪਤਾ ਕਿਹਦੇ ਨਾਲ ਇੰਟਰਫੇਅਰ ਕਰਨਾ, ਕਿਹਦੇ ਨਾਲ ਨਹੀਂ ਕਰਨਾ। ਮੈਨੂੰ ਕਦੀ ਕਿਸੇ ਨਾਲ ਨਹੀਂ ਕੀਤਾ, ਕਿਸੇ ਰਿਕੁਐਸਟ ਕੀਤੀ। ਹੁਣ ਇਹ ਜ਼ਰੂਰ ਹੈਗਾ ਕਿ ਦੇ ਆਰ ਪਬਲਿਕ ਰਿਪ੍ਰੈਜੈਂਟੇਟਿਵ, ਉਹਨਾਂ ਦੀਆਂ ਵੀ ਕਮਿਟਮੈਂਟਸ ਹੁੰਦੀਆਂ ਨੇ, MLA MPs ਮਿਨਿਸਟਰ ਦੀਆਂ। ਜੇ ਉਹ ਕਦੀ ਕੋਈ ਦੋ ਚਾਰ ਉਹਨਾਂ ਨੇ ਰਿਕੁਐਸਟ ਕਰ ਦਿੱਤੀ, ਤੁਹਾਡੀ ਈਗੋ ਨਹੀਂ ਆਉਣੀ ਚਾਹੀਦੀ ਕਿ ਇਹਨੇ ਨਾ ਦੇਖੋ ਜੀ, ਇਹ ਮੈਨੂੰ ਇਹਨੇ ਰਿਕੁਐਸਟ ਕੀਤੀ, ਹੁਣ ਤਾਂ ਮੈਂ ਬਿਲਕੁਲ ਨਹੀਂ ਕਰਨਾ ਜਾਂ ਮੈਂ ਹੁਣ ਕਰ ਦੇਣਾ। ਬੀ ਨੋਰਮਲ। ਅਗਰ ਪਾਲਿਸੀ ਫਰੇਮਵਰਕ ਵਿੱਚ ਤੁਸੀਂ ਕਰ ਸਕਦੇ ਹੋ, ਕਰਦੇ, ਕੋਈ ਨਥਿੰਗ ਰੋਂਗ। ਨਾਮਨ ਕੋਰਸ ਦੀ ਵੈਸੇ ਵੀ ਕਰਨਾ ਸੀ, ਰੂਲ ਐਂਡ ਰੈਗੂਲੇਸ਼ਨ ਨੂੰ ਫਾਲੋ ਕਰਦੇ ਜੇ ਕਰ ਸਕਦੇ। ਐਸੇ ਜਿਹੜੇ ਕੰਪਰੋਮਾਈਜ਼ ਹੁੰਦੇ ਨੇ ਜੀ, ਜਿਹਦੇ ਵਿੱਚ ਪ੍ਰਿੰਸੀਪਲਸ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋ ਰਿਹਾ, ਕਿਸੇ ਦੀ ਈਗੋ ਨਹੀਂ ਹਲਟ ਹੋ ਰਹੀ, ਉਹ ਕਰਨ ਨਾਲ ਫਿਰ ਸਾਨੂੰ ਵੀ ਜੋ ਜ਼ਰੂਰਤ ਪੈਂਦੀ ਹੈਗੀ ਹੈ। ਮੰਨ ਲਓ ਮੈਂ ਪੁਲਿਸ ਫੋਰਸ ਲਈ ਇੰਨੇ ਕੰਮ ਕਰਾਏ, ਕੋਲੀਸ਼ਨ ਗੌਰਮੈਂਟ ਸੀ ਕਾਂਗਰਸ ਐਂਡ NCP ਦੀ, ਮੈਂ ਇੰਨੇ ਕੰਮ ਕਰਾਏ ਨੇ ਜਿਹੜੇ ਹਿਸਟਰੀ ਵਿੱਚ 100 ਸਾਲ ਨਹੀਂ ਹੋ ਸਕਦੇ। ਉਹਨਾਂ ਦੇ ਹਾਊਸਿੰਗ ਦਾ ਮੇਰਾ ਖਿਆਲ ਬਹੁਤ ਵੱਡਾ ਕੰਮ ਸੀ, ਜਿਹੜਾ ਬੰਬੇ ਦੇ ਵਿੱਚ ਬੜੀ ਹਾਊਸਿੰਗ ਸੀ। ਅਸੀਂ ਮੈਂ ਆਪਣਾ ਪੂਰਾ ਮੈਡੀਕਲ ਜਿਹੜੀ ਸੀ ਸਭ ਦੀ, 2 ਲੱਖ ਸਵਾ 2 ਲੱਖ ਦੀ ਫੋਰਸ ਹੈ ਮਹਾਰਾਸ਼ਟਰ ਦੀ, ਬੜੀ ਵੱਡੀ ਫੋਰਸ ਹੈ, ਸਭ ਦਾ ਕੈਸ਼ਲੈਸ ਮੈਡੀਕਲ ਕਰਾਤਾ, ਕੈਸ਼ਲੈਸ ਜੀ। ਮੈਂ ਪੜਿਆ, ਕੋਈ ਰੀਇੰਬਰਸਮੈਂਟ ਨਹੀਂ। ਮੈਂ ਇਹਦੇ ਵਿੱਚ ਇੱਕ ਹੋਰ ਸਵਾਲ ਕਰਨਾ ਹੈ। ਹਾਂਜੀ। ਦੋ ਗੱਲਾਂ ਨਿਕਲਦੀਆਂ ਨੇ ਜਿਹੜੇ ਸਾਡੇ ਲੋਕ ਨੇ ਨਾ ਫਿਲਮਾਂ ਤੋਂ, ਅਤੇ ਖਾਸ ਤੌਰ 'ਤੇ ਬੰਬੇ ਨੂੰ ਤਾਂ ਫਿਲਮੀ ਨਗਰੀ ਕਿਹਾ ਜਾਂਦਾ, ਉਹ ਤਾਂ ਪ੍ਰਭਾਵਿਤ ਨੇ, ਔਰ ਉੱਥੋਂ ਦੀ ਸਮਗਲਿੰਗ ਦੀ, ਉੱਥੋਂ ਦੇ ਜਿਹੜੇ ਕ੍ਰਿਮੀਨਲਜ਼ ਦੀ ਜਿਹੜੀ ਮਾਫੀਆ ਜਿਹਨੂੰ ਕਹਿੰਦੇ ਆ, ਉੱਥੋਂ ਦਾ ਰੌਲਾ ਫਿਲਮਾਂ 'ਚ ਹੁੰਦਾ ਕਿ ਪੁਲਿਸ ਵਾਲਿਆਂ 'ਤੇ ਬਹੁਤ ਪ੍ਰੈਸ਼ਰ ਹੁੰਦਾ, ਤੁਸੀਂ ਇਹ ਤਾਂ ਕਹਿੰਦਾ ਪੋਲੀਟੀਕਲ ਬੰਦੇ ਨਹੀਂ, ਉੱਧਰੋਂ ਵੀ ਕਦੇ ਇਸ ਤਰ੍ਹਾਂ ਦਾ ਪ੍ਰੈਸ਼ਰ ਦੇਖਿਆ? ਕਿਉਂਕਿ ਤੁਸੀਂ ਚੈੱਕ ਤਾਂ ਉਹਨਾਂ 'ਤੇ ਵੀ ਕਰਦੇ ਸੀ। ਉੱਥੇ ਉਹਨਾਂ ਤਾਂ ਬਹੁਤ ਉੜਾਇਆ ਸੀ। ਇੱਕ ਐਸਾ ਟਾਈਮ ਆ ਗਿਆ ਸੀ, ਮੈਨੂੰ ਯਾਦ ਹੈ, ਮੈਂ ਜੁਆਇੰਟ CP ਲਾਅ ਐਂਡ ਆਰਡਰ ਸੀ ਬੰਬੇ ਦਾ ਜੀ, ਇਟਸ ਅ ਵੈਰੀ ਹਿਊਜ ਵਨ, ਅਤੇ ਉਦੋਂ ਤਾਂ ਐਸਾ ਹੋ ਗਿਆ ਸੀ, ਲੋਕ ਸ਼ਾਦੀਆਂ ਨੇ ਬੰਬੇ ਲਈ ਕਰਦੇ ਸੀ, ਮਰਸੀਡੀਜ਼ ਕਾਰ ਨਹੀਂ ਖਰੀਦਦੇ ਸੀ, ਫਲੈਟ ਮਹਿੰਗੇ ਖਰੀਦਣੇ ਬੰਦ ਕਰਤੇ ਸੀ, ਇੰਨਾ ਜ਼ਿਆਦਾ ਮਾਫੀਆ ਨੇ ਵਿੱਚ ਵੜੇ ਸੀ, ਤਾਂ ਐਕਸਟੋਰਸ਼ਨ ਚੱਲ ਰਹੀ ਸੀ, ਪੂਰਾ ਖਤਮ ਕਰਤਾ। ਨੋ ਪੋਲੀਟੀਸ਼ੀਅਨ ਉੱਥੇ ਕਿਸੇ ਦੀ ਨਹੀਂ ਸੁਣੀ ਅੱਜ ਤੱਕ, ਮੈਨੂੰ ਕਿਸੇ ਪੋਲੀਟੀਸ਼ੀਅਨ ਨੇ ਰਿਕੁਐਸਟ ਕਦੀ ਕੀਤੀ ਹੋਵੇ ਉੱਧਰੋਂ, ਕੋਈ ਪ੍ਰੈਸ਼ਰ ਜਾਂ ਕੋਈ ਕਿਸੇ ਕਿਸਮ ਦਾ ਫੈਮਿਲੀ 'ਤੇ ਡਰ ਜਾਂ ਕੁਛ? ਦੇਖੋ ਜੀ, ਅਗਰ ਤੁਸੀਂ ਸਟ੍ਰੇਟ ਫਾਰਵਰਡ ਹੋ ਜੀ, ਇਫ ਯੂ ਆਰ ਆਨੈਸਟ, ਦੈਨ ਤੁਹਾਨੂੰ ਬੋਲਣ ਦੀ ਲੋੜ ਨਹੀਂ ਪੈਂਦੀ, ਗਰਜਣ ਦੀ ਲੋੜ ਨਹੀਂ ਪੈਂਦੀ, ਗਾਲਾਂ ਕੱਢਣ ਦੀ ਲੋੜ ਨਹੀਂ ਪੈਂਦੀ ਜੀ। ਯੂ ਡੋਂਟ ਹੈਵ ਟੂ ਬੀ ਅ ਸੈਸ਼ਨ ਡੌਗ, ਕਿਸੇ ਸ਼ਕਲ ਵਾਲਾ ਹੀ ਹੋਣਾ ਚਾਹੀਦਾ, ਤਾਂ ਹੀ ਉਹ ਬੰਦਾ, ਯੂ ਕੈਨ ਗੈਟ ਦਾ ਥਿੰਗਸ ਡਨ। ਉਹਨਾਂ ਦੀ ਹਿੰਮਤ ਨਹੀਂ ਹੈ ਮਾਫੀਆ ਦੀ ਕਿ ਤੁਹਾਨੂੰ ਇੰਜ ਵੀ ਕਰ ਸਕਣ, ਉਹ 5,000 ਕਿਲੋਮੀਟਰ ਦੂਰ 'ਤੇ ਗੱਲ ਕਰਨਗੇ। ਇਹ ਕਿਸ ਤਰ੍ਹਾਂ ਹੋਇਆ ਕਿ ਤੁਹਾਨੂੰ ਐਡੀ ਵੱਡੀ ਜਿਹੜੀ ਹੈ ਰਿਟਾਇਰਮੈਂਟ ਤੋਂ ਬਾਅਦ, ਇੱਕ ਤਾਂ ਬਖਸ਼ਿਸ਼ ਹੀ ਹੋਏਗੀ ਕਿ ਤੁਹਾਨੂੰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਉਹ ਇਤਿਹਾਸਕ ਮੌਕੇ 'ਤੇ ਤੁਹਾਨੂੰ ਉਹ ਸੇਵਾ ਕਰਨ ਦਾ, ਤੁਸੀਂ ਐਡਮਿਨਿਸਟ੍ਰੇਟਰ ਬਣੇ, ਤੁਸੀਂ 2500 ਕਰੋੜ ਰੁਪਈਆ ਜਿਹੜਾ ਸਰਕਾਰ ਨੇ ਦਿੱਤਾ ਜਦੋਂ ਪ੍ਰੋਫੈਸਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਤੁਸੀਂ ਜਿਸ ਤਰੀਕੇ ਨਾਲ ਨੰਦੇੜ ਸਾਹਿਬ ਦੀ ਡਿਵੈਲਪਮੈਂਟ ਕਰਵਾਈ, ਇਹਦੇ ਬਾਰੇ ਦੱਸੋ। ਕਿਉਂਕਿ ਜਿਹੜੇ ਸਿੱਖ ਜਾਗਤ ਤੁਹਾਨੂੰ ਆਮ ਤੌਰ 'ਤੇ DGP ਤਾਂ ਸ਼ਾਇਦ ਉੱਥੇ ਜਾਣਾ ਜਾਂਦਾ, ਲੇਕਿਨ ਪਸਰੀਚਾ ਨੂੰ ਜ਼ਿਆਦਾ ਜਿਹੜਾ ਹੈ ਇਤਿਹਾਸ ਦੇ ਵਿੱਚ ਜੇ ਜਗ੍ਹਾ ਮਿਲੇਗੀ ਤਾਂ ਇਸ ਕਰਕੇ ਮਿਲੇਗੀ, ਉਹਦੇ ਬਾਰੇ ਸਾਨੂੰ ਦੱਸੋ ਵੀ ਕਿਵੇਂ ਹੋਇਆ। ਮੈਂ DGC ਮਹਾਰਾਸ਼ਟਰ ਦਾ ਦੀਵਾਲੀ ਤੋਂ ਇੱਕ ਦਿਨ ਪਹਿਲਾਂ CM ਨੇ ਮੈਨੂੰ ਬੁਲਾਇਆ ਜੀ, ਅਤੇ ਕਹਿੰਦੇ ਤੁਹਾਨੂੰ ਚੇਅਰਮੈਨ ਬਣਾ ਦਈਏ ਹਜ਼ੂਰ ਸਾਹਿਬ ਦਾ, ਸ਼੍ਰੀ ਹਜ਼ੂਰ ਸਾਹਿਬ ਦਾ। ਮੈਨੂੰ ਜ਼ਿਆਦਾ ਨੌਲੇਜ ਨਹੀਂ ਸੀ, ਕੋਈ ਪੋਲੀਟੀਕਲ ਬੰਦਾ ਕੋਈ ਕੁਛ ਨਹੀਂ, ਕਿਸੇ ਨੂੰ ਭੇਜਿਆ ਸੀ, ਬੁਲਾਇਆ ਮੈਨੂੰ। ਮੈਂ ਕਿਹਾ ਮੈਂ ਸੋਚ ਕੇ ਤੁਹਾਨੂੰ ਦੱਸਦਾ ਵਾਂ 2 ਦਿਨ ਬਾਅਦ। ਅੱਛਾ। ਤਾਂ ਹੱਸਣ ਲੱਗ ਪਏ, ਕਹਿੰਦੇ ਨਹੀਂ, ਪ੍ਰਾਈਮ ਮਿਨਿਸਟਰ ਤੁਸੀਂ ਡਿਸਾਈਡ ਕਰ ਲਿੱਤਾ ਹੈਗਾ ਜੀ ਕਿ ਤੁਸੀਂ ਟੇਕ ਓਵਰ ਕਰ ਲਓ। ਮੈਂ ਕਿਹਾ ਅੱਛਾ ਠੀਕ ਹੈ। ਮੈਂ ਕਿਹਾ ਜਦੋਂ 2-4 ਛੁੱਟੀਆਂ ਆ ਰਹੀਆਂ ਦੀਵਾਲੀ ਦੀਆਂ, 2 ਦਿਨ ਬਾਅਦ CM ਸਾਹਿਬ ਨੂੰ ਮੈਂ ਪਿਆਰ ਨਾਲ ਸਮਝਾ ਦਿਆਂਗਾ ਜੀ। ਘਰ ਆਇਆ ਅਤੇ ਆਰਡਰ ਵੀ ਆਏ ਹੋਏ ਸੀ। ਅੱਛਾ। ਉਹ ਰਾਤੀ ਉਹ ਫੋਨ ਆਉਣੇ ਸ਼ੁਰੂ ਹੋ ਗਏ,
अलग दूसरे देशों तो इंडिया तो फिर मैं पता लगे तो बड़ी इंपॉर्टेंट चीज है। अच्छा। मैं 12-13 दिन बाद जाके चार्ज लिता आराम नाल जी। लेकिन शुरू तो मैं रिलक्टेंट सी क्योंकि मैं चीजा मैं कभी किता नहीं, मैं तो सीधा साधा बंदा है, सियासत लग रही सी मैं। हाँ मैं कभी ये चीजा का कभी कुछ है, मैं सोचता सी कि मजहब है मेरा गुरु है वो मेरे दिल विच है, वो अपना पर्सनल है फैमिली दे विच है, बाहर साहब असी कभी मैं कभी कुछ भेदभाव नहीं किता। लेकिन जो मैं विच वड़ गया फिर मैं देखा कि वाकई की देखा ऐसिया चीजा हुई। देखो एक मैं पापड़ नूं पुछिया महाराष्ट्र वर्गी स्टेट विच डीजी सरदार सिख डीजी मतलब बड़ा बड़ी खास नहीं है। मैं दूजा सी एक बार सामरा साहब बने सी, एक बार थोड़े महीने ले कमिश्नर बने सी शायद, और डीजी भी बने सी पर कुछ महीने ले जी। फिर मैं होर कभी बने नहीं तो हूं लगता भी नहीं कि अगले 25-30 साल तक कोई चांस नहीं है जिस तरह का ही सी। मैं क्या डीजी सिख प्राइम मिनिस्टर सिख पहला प्राइम मिनिस्टर वो भी हूँ काफी साल लगता नहीं है प्राइम मिनिस्टर सिख मॉन्टेक सिंह आलूवालिया सिख प्लानिंग जिन्हें पैसे देने ने ते जिहड़े सीएम सी वो भी नांदड़ दे एरिया दे सी लतूर दे शिवराज पाटिल हो यूनियन होम मिनिस्टर साहब जिहड़े हुण गवर्नर ने पंजाब दे वो भी लतूर दे जी। मैं क्या किस तरह हो सकता है इन्ना वड्डा कोइंसिडेंस ये मतलब स्क्रिप्ट तो बाबे ने लिख दिया है ऑलरेडी क्या बात है या बस ओ फिर मैं एक बार आया मेरे मन विच मैं कहा चल हूँ लग जाओ। पर मैं मेरी एक हैबिट रही है आई बिलीव एनीथिंग लेस देन 100% इज अ फेलियर। यानी कैसे दे जी मैं 99% आ गया इधर मार जुपिटर ते पहुंच ही नहीं सकते। देखो सच्ची गल तो ये है श्रीचा साहब ये सवाल मैं तां कर रहे हैं कि लोग ये कह रहे हैं कि जब श्रीचा आता है तो इन्ना कुछ हो गया इन्ने थोड़े टाइम से ये जो प्रबंधक कमेटियां इन्ने चिर तो लगिया ने ये क्यों नहीं कर सकियां ये पिछे की कारण होंगे? वो तो गुरु महाराज की मेहरबानी है बड़ी उन्होंने रहमत है कि तुम लगता है कि तुम जिम्मे रिलीजियसली लगे वो लोग जिन्होंने जेडे इस तरह के काम च पे ने रिलीजियस नहीं लगते जो को होर स्वार्थ होंगे। मैं एको गल कहना चाहवागा जी कि सियासत को मजहब के नाल ना जोड़िया जाए वो जी कॉकटेल है बड़ी गंदी कॉकटेल है। अगर सियासत को मजहब तो अलग रखांगे तो काफ़ी लोग अच्छे काम कर सकते जी। थोड़े इस दौरान जी तुम जो एडमिनिस्ट्रेट बने जे ये गल इन्ना बजट ना आता ये गुरता दिवस एडे वे पद्धर से ना मनाया जाता तो तुम लगता कि नंदेड़ साहब की जी है इन्नी डिवेलपमेंट होंगी? देखो इंज हैगा तकरीबन 2500 करोड़ रुपया दिता गया अंडर JNNRUM जवाहर लाल नेहरू अर्बन रिन्यूअल मिशन जी। वो पैसा सी नांदेड़ शहर का विकास आस पास का गुरुद्वारे ना कुछ गुरुद्वारे ना कोई ना, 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 सी। ना। जी। वो सी एयरपोर्ट बनया रेलवे स्टेशन की इंप्रूवमेंट हुई हाईवे बाईपास ना हाईवे बाईपास सिवरेज ड्रिंकिंग वाटर बिजली 24 घंटे वो कम किते ब्रिजिज वगैरह वो 26 महीनों में किते 127 प्रोजेक्ट। अच्छा बिकॉज़ वी आर व्हाट द डेट गुरु महाराज ने पहले लिख दी हुई सी वो तो मेरे हाथ में है नहीं सी आई हैड टू डू इन 26 मंथ हैड नो चॉइस। लेकिन जेडे गुरुद्वारे जेडे काम हुए ने जिस परिक्रमा बड़ी वड्डी होगी अज कोई 40,000 बंदा भी पिलग्रिम्स ओदे विच आ सकदे ने 40,000 पहला तो कार भी नहीं जा सकती सी ओ अज 6,000 बंदे कट्ठे रह सकते ने एट ए टाइम इन्निया ज्यादा अच्छिया एयर कंडीशन भी है ने भी सोलर सिस्टम सफाई का तरीका पूरा प्रोफेशनल है वे बीबी जी वगैरह नु दे के फर्स्ट क्लब लंगर वो पूरा दाना भी चुका जा रहा मशीन तो चीजा सी मॉडर्न टेक्नोलॉजी नु ला के वो चीजा शुरू कीतिया लेजर शो बनया गोबिंद बाग एक 8 एकड़ जमीन च बड़ा प्यारा बनाता म्यूजियम नु एक बड़े एक 95% खत्म हो गया सी 3 साल पहले जब मैं चला गया 5% काम रह गया सी कुछ 4-5 महीने का वो भी हो जाएगा खत्म नहीं कर सके 3 साल अनफॉर्चुनेटली एक भी मेरे जान तो बाद एक भी इट नहीं पाई वो बड़ा वो मैं नहीं कह सकता मैं नहीं आई फील बैड यही सवाल सी जो मैं तुम्हें करना चाहता एक ही होर गल हाँ जी ये जो भी साड़ी कौम जी है
कोई भी देखो असी गुरु गोबिंद सिंह सब तो पहला 1966 असी गुरु गोबिंद सिंह उदो बाद असी 500 साल गुरु नानक देव जी का हूँ ये गुरता दिवस हूँ असं ये मना रहे फिर आ रहे हाँ उदो चलो खैर असी कम तो किया कि असी गुरु नानक देव यूनिवर्सिटी की स्थापना हुई जी उन्होंने नाम से सैट दी तो उन्होंने की लगता कि किस तरीके जिमें हूँ थोड़ा एडा वधिया विजन सी तुसी एडा कुछ उत्थे कीता तो उन्होंने की लगता है कि जदों असी ये मनाईए आनंदपुर साहब किस किस्म देखो गुरु घर की बहुत सेवा हो रही है तो होर बहुत सारे लोग कर लगे ने और असी जलसे जलूस नगर कीर्तन कर रहे हैं करते रहेंगे कोई दूर तक जिदे असर होन ਉਹ ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੇ ਇਹੋ ਹੀ ਚੀਜ਼ ਅਸੀਂ ਜਦੋਂ ਅਸੀਂ ਗੁਰਤਾ ਗੱਦੀ ਦੀ ਸੈਲੀਬ੍ਰੇਸ਼ਨ ਅਸੀਂ ਕਰ ਰਹੇ ਸੀ ਅਸੀਂ ਦੋ ਚੀਜ਼ਾਂ ਨਵੀਆਂ ਕੀਤੀਆਂ ਸਨ ਰੂਟੀਨ ਹੋ ਕੇ ਜਿਹੜੀਆਂ ਰੂਟੀਨ ਤੁਸੀਂ ਬੋਲੀਆਂ ਉਹਨੂੰ ਛੱਡ ਕੇ ਉਹ ਹਰ ਜਗ੍ਹਾ ਹੀ ਹੁੰਦੇ ਪਹਿਲਾਂ ਅਸੀਂ ਸੋਚਿਆ ਕਿ ਕੋਈ ਐਸੀ ਕੀਤੀ ਜਾਏ ਕਿ ਸਾਰਿਆਂ ਨੂੰ ਜੋੜ ਦਿੱਤਾ ਜਾਏ ਇੱਕ ਜੋਸ਼ ਦਾ ਜਜ਼ਬਾ ਪੈਦਾ ਕੀਤਾ ਜਾਏ ਸੋਚ ਸੋਚ ਕੇ ਮੈਂ ਅਤੇ ਮੇਰਾ ਜਿਹੜਾ ਐਡਵਾਈਜ਼ਰ ਜਸਵੀਰ ਸਿੰਘ ਸੀ ਅਸੀਂ ਟ੍ਰੇਨ 'ਚ ਰਾਤੀ 2 ਵਜੇ ਤੱਕ ਸੁੱਤੇ ਸੌਂਦੇ ਨਹੀਂ ਸੀ ਉਹ ਹੀ ਕਰਦੇ ਰਹਿੰਦੇ ਸੀ ਸਾਰੇ ਪਲੈਨਿੰਗ 'ਚ ਅਤੇ ਸਾਨੂੰ ਫਿਰ ਸਟ੍ਰਾਈਕ ਕੀਤਾ ਅਸੀਂ ਕਿਹਾ ਜਾਗਰਤੀ ਯਾਤਰਾ ਕਰਦੇ ਹਾਂ ਗੁਰੂ ਮਹਾਰਾਜ ਦੇ ਸ਼ਸਤਰ ਜਿਹੜੇ ਨੇ ਅੱਜ ਤੱਕ ਕਦੀ ਬਾਹਰ ਨਹੀਂ ਗਏ ਇਹਨਾਂ ਨੂੰ ਇੱਕ ਅੱਛੇ ਤਰੀਕੇ ਨਾਲ ਪੂਰਾ ਇੱਕ ਐਸੀ ਸਪੈਸ਼ਲ ਵਹੀਕਲ ਤਿਆਰ ਕੀਤੀ ਜਾਵੇ ਉਹਦੇ 'ਚ ਲੈ ਕੇ ਸਾਰੇ ਇੰਡੀਆ ਘੁੰਮਾ ਦੇਈਏ ਮੈਨੂੰ ਲੱਗਾ ਕਿ ਵੀ ਇੱਕਦਮ ਲੋਕਾਂ ਵਿੱਚ ਇੱਕ ਥ੍ਰਿਲ ਆ ਜਾਏਗੀ ਇੱਕ ਜੋਸ਼ ਆ ਜਾਏਗਾ ਪਿਆਰ ਮੁਹੱਬਤ ਦਾ ਜਜ਼ਬਾ ਵਾਪਿਸ ਆ ਜਾਏਗਾ ਉਹ ਅਸੀਂ 10.5 ਮਹੀਨੇ ਚਲਾਇਆ 22 ਰਾਜਿਆਂ ਤੋਂ 22 ਸਟੇਟਸ ਤੋਂ ਕੋਈ 250 ਸ਼ਹਿਰਾਂ ਤੋਂ 35,000 ਕਿਲੋਮੀਟਰ ਚੱਲੀ 10.5 ਮਹੀਨੇ ਅਤੇ ਤੁਹਾਨੂੰ ਪਤਾ ਜਾਗਰਤ ਯਾਤਰਾ ਨੇ ਕੀ ਕੀਤਾ ਯੰਗਸਟਰ ਜਿਹੜੇ ਸਾਡੇ ਜਿਹੜੇ ਦੂਰ ਜਾ ਰਹੇ ਸੀ ਮਜ਼ਹਬ ਤੋਂ ਅਵੇਅਰਨੈਸ ਸਿੱਖੀਜ਼ਮ ਤੋਂ ਉਹ ਵੀ ਵਾਪਿਸ ਉਹਨਾਂ ਨੂੰ ਵੀ ਪਿਆਰ ਅੱਖਾਂ 'ਚ ਆਂਸੂ ਰੋਣਾ ਆ ਗਿਆ ਦੂਜਾ ਫਿਰ ਅਸੀਂ ਕੰਮ ਕੀਤਾ ਕਿ ਅਸੀਂ ਕਿਹਾ ਜਿਹੜੇ ਅੱਜ ਦੇ ਬੱਚੇ ਨੇ ਉਹ ਸਾਰੇ ਕੰਪਿਊਟਰ ਸੈਵੀ ਹੈ ਉਹਨਾਂ ਨੂੰ ਉਹ ਚੀਜ਼ਾਂ ਬੋਲਣੀਆਂ ਕਿ ਇੰਝ ਹੁੰਦਾ ਸੀ ਉਂਝ ਹੁੰਦਾ ਸੀ ਉਹ ਚੀਜ਼ ਉਹਨਾਂ ਨੂੰ ਸਮਝ ਨਹੀਂ ਆਏਗੀ ਉਹਨਾਂ ਨੂੰ ਕਿਸੇ ਉਹਨਾਂ ਦੀ ਲੈਂਗੁਏਜ 'ਚ ਦੱਸਿਆ ਜਾਵੇ ਅਸੀਂ ਗੋਬਿੰਦ ਬਾਗ ਨੂੰ 8 ਏਕੜ ਦੇ ਵਿੱਚ ਅਸੀਂ ਗੋਬਿੰਦ ਬਾਗ ਇੱਕ ਐਸਾ ਬਾਗ ਬਣਾਇਆ ਤੁਸੀਂ ਰਾਤੀ ਜਾਓ ਤੁਹਾਨੂੰ ਤੁਸੀਂ ਜਾ ਕੇ ਦੇਖੋ ਅਸੀਂ ਦਿਨੇ ਮਾਰਨਿੰਗ ਈਵਨਿੰਗ ਸਭ ਧਰਮਾਂ ਦੇ ਲੋਕ ਆ ਰਹੇ ਨੇ ਇੰਜੋਏ ਕਰ ਰਹੇ ਨੇ ਉੱਥੇ ਅਸੀਂ ਲੇਜ਼ਰ ਸ਼ੋਅ ਕੀਤਾ ਪੂਰੀ ਲੇਟੈਸਟ ਟੈਕਨੋਲੋਜੀ ਨਾਲ ਵਾਟਰ ਸਕਰੀਨ ਦੇ ਉੱਤੇ ਪੂਰਾ ਲੇਜ਼ਰ ਵੀਡੀਓ ਟੈਕਨੋਲੋਜੀ ਦੇ ਨਾਲ ਤੁਹਾਨੂੰ 300 ਸਾਲ ਗੁਰੂ ਦੇ ਨਾਲ ਫੁਆਰੇ ਅਤੇ ਉਹਦੇ ਨਾਲ ਇੱਕ ਅਸੀਂ 55 ਮਿੰਟ ਦੀ ਇੱਕ ਅਸੀਂ ਬੜੀ ਪਿਆਰੀ ਚੀਜ਼ ਬਣਾਈ ਜਿਹੜੇ ਸਾਰੇ 10 ਗੁਰੂਆਂ ਦੇ ਬਾਰੇ ਸਾਡੀ ਹਿਸਟਰੀ ਦੱਸਦੀ ਹੈ ਉਹਨਾਂ ਦੀ ਕੁਰਬਾਨੀਆਂ ਉਹਨਾਂ ਨੇ ਕੀ ਕੀਤਾ ਉਹ ਇੰਨਾ ਈਜ਼ੀ ਹੈਗਾ ਸਮਝਣਾ ਉਹ ਜਿਹੜੇ ਬੱਚੇ ਅਮਰੀਕਾ ਜਿਹੜੇ ਕਦੀ ਉਹ ਬਸ ਉਹਨਾਂ ਹੀ ਮੂਲ ਮੰਤਰ ਤੋਂ ਸਿਵਾ ਕੁਛ ਨਹੀਂ ਆਉਂਦਾ ਉਹਨਾਂ ਨੂੰ ਹੀ ਰੱਟਾ ਲੱਗ ਗਿਆ ਹੈਗਾ ਜੀ ਵੈਰੀ ਗੁੱਡ ਇੰਨੇ ਕਈ ਹਰ ਧਰਮਾਂ ਦੇ ਲੋਕ ਉਹਨਾਂ ਨੂੰ ਇੰਨਾ ਅੱਛਾ ਲੱਗਦਾ ਮੈਨੂੰ ਇੰਨਾ ਜਦੋਂ ਬੋਲਦੇ ਨੇ ਕਿ ਸਰ ਜਦੋਂ ਉਹਨਾਂ ਨੂੰ ਫਿਲਾਸਫੀ ਦੱਸਦਾ ਵਾਂ ਏਕ ਓਮਕਾਰ ਸਭ ਦਾ ਸਰਬੱਤ ਦਾ ਭਲਾ ਉਹ ਕਹਿੰਦੇ ਨੇ ਇੰਨਾ ਵਧੀਆ ਤਾਂ ਸਾਡਾ ਸਭ ਦਾ ਧਰਮ ਹੀ ਹੈ ਇਹਨੂੰ ਤੁਸੀਂ ਸਿਰਫ ਗੁਰਦੁਆਰਿਆਂ ਤੱਕ ਅਤੇ ਆਪਣੇ ਘਰਾਂ ਤੱਕ ਸੀਮਤ ਰੱਖਿਆ ਇਹ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਸਭ ਦਾ ਧਰਮ ਇਹਨੂੰ ਬਾਹਰ ਲਿਆਓ ਕਿੱਥੇ ਕਮੀ ਰਹਿ ਗਈ ਕਮੀ ਰਹਿ ਗਈ ਮੇਰੇ ਖਿਆਲ ਵਿੱਚ ਉਹੀ ਹੋਈ ਫਿਰ ਚੀਜ਼ ਆ ਜਾਂਦੀ ਹੈ ਸਿਆਸਤ ਅਤੇ ਮਜ਼ਹਬ ਦਾ ਪੋਲੀਟਿਕਸ ਅਗਰ ਉਹ ਨਹੀਂ ਹੋਵੇ ਤਾਂ ਆਈ ਥਿੰਕ ਸਾਰੇ ਜੁੜ ਸਕਦੇ ਆ ਜੁੜਨਾ ਹੀ ਚਾਹੀਦਾ ਸਿੱਖ ਬੁੱਧੀ ਜੀਵਨ ਨੂੰ ਬਰੀ ਕਰਦੇ ਹੋ ਜਿਹੜੇ ਸਿੱਖ ਇੰਟਲੈਕਚੁਅਲਸ ਹੈ ਜੀ ਹੁਣ ਉਹਨਾਂ ਨੂੰ ਵੀ ਬਾਹਰ ਆ ਕੇ ਵਿੱਚ ਹਿੱਸਾ ਲੈਣਾ ਚਾਹੀਦਾ ਹੈਗਾ ਸਭ ਨੇ ਇਕੱਠੇ ਮਿਲ ਕੇ ਕਰਨਾ ਕੋਈ ਹੈ ਮੇਰਾ ਪਸਰੀਚੇ ਦਾ ਜਾਂ ਵਾਲੀਆ ਸਾਹਿਬ ਦਾ ਨਹੀਂ ਨਾ ਹੈਗਾ ਜੀ ਇਹ ਤਾਂ ਗੁਰੂ ਮਹਾਰਾਜ ਦਾ ਹੈਗਾ ਗੁਰੂ ਮਹਾਰਾਜ ਦੀ ਫਿਲਾਸਫੀ ਅਗਰ ਸਾਰੀ ਦੁਨੀਆਂ 'ਚ ਨਹੀਂ ਫੈਲਾਵਾਂਗੇ ਤਾਂ ਕਦੋਂ ਫੈਲਾਵਾਂਗੇ ਅਸੀਂ ਕਿ ਸਾਰੇ ਇਹ ਰਵਿੰਦਰ ਨਾਥ ਟੈਗੋਰ ਤੱਕ ਬੋਲਦੇ ਨੇ ਕਿ ਕਹਿੰਦੇ ਨੇ ਕਿ ਕਮਾਲ ਹੈ ਮਤਲਬ ਇੰਨੀਆਂ ਜ਼ਿਆਦਾ ਲਿਖੀਆਂ ਹੋਈਆਂ ਨੇ ਵੱਡੇ ਵੱਡੇ ਸਾਰੇ ਫੋਰਨ ਦੇ ਵਾਲਿਆਂ ਨੇ ਕਿ ਇੰਨੀਆਂ ਚੀਜ਼ਾਂ ਪਿਆਰੀਆਂ ਹੁਣ ਜਿੱਥੇ ਮਤਲਬ ਜਿਸ ਤਰੀਕੇ ਨਾਲ ਮੈਂ ਪੰਜਾਬ ਦੀ ਗੱਲ ਕਰ ਸਕਦਾ ਅਤੇ ਤੁਸੀਂ ਕਿਉਂਕਿ ਸਾਰੀ ਦੁਨੀਆ ਦੇਖ ਰਹੇ ਹੋ ਘੁੰਮ ਰਹੇ ਹੋ ਸਾਰੇ ਕੰਟਰੀ ਜਾਂਦੇ ਹੋ ਸਿੱਖ ਦੇ ਤੌਰ 'ਤੇ ਵੀ ਐਡਮਿਨਿਸਟ੍ਰੇਟਿਵ ਦੇ ਤੌਰ 'ਤੇ ਵੀ ਔਰ ਮੈਂ ਸਮਝਦਾ ਕਿ ਜਿਸ ਤਰ੍ਹਾਂ ਤੁਸੀਂ ਕਿਤਾਬਾਂ ਲਿਖੀਆਂ ਨੇ ਇੰਟਲੈਕਚੁਅਲ ਦੇ ਤੌਰ 'ਤੇ ਵੀ ਤੁਸੀਂ ਵਿਚਰ ਰਹੇ ਹੋ ਔਰ ਸਿੱਖੀ 'ਤੇ ਵੀ ਤੁਸੀਂ ਕਿਤਾਬਾਂ ਲਿਖੀਆਂ ਨੇ ਪੰਜਾਬ ਦੇ 12,722 ਪਿੰਡ ਨੇ 28 ਪਿੰਡ ਨੇ ਹੁਣ ਉਹ ਸ਼ਹਿਰ ਥੋੜ੍ਹੇ ਪਿੰਡਾਂ ਨੂੰ ਖਾ ਰਹੇ ਨੇ ਥੋੜ੍ਹੇ ਘੱਟ ਗਏ ਹੋਣਗੇ ਔਰ ਹਰ ਬੰਦਾ ਤਕਰੀਬਨ ਇੱਥੇ ਜਿਹੜਾ ਹੈ ਰਜਿਸਟਰਡ ਸੰਤਾਂ ਦੀ ਗੱਲ ਕਰਦੇ 4,000 ਤੋਂ ਵੱਧ 4,025 ਤੋਂ ਵੱਧ ਰਜਿਸਟਰਡ ਸੰਤ ਨੇ ਹਰ 2.5-3 ਪਿੰਡ ਦੇ ਪਿੱਛੇ ਇੱਕ ਸੰਤ ਆਉਂਦਾ
ਜਿਹੜਾ ਇਹ ਕਲੇਮ ਕਰਦਾ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰ ਰਹੇ ਹਾਂ, ਹੋਰ ਸਾਡੀਆਂ ਸੰਸਥਾਵਾਂ ਸਿੱਖੀ ਦੇ ਪ੍ਰਚਾਰ 'ਤੇ ਲੱਗੀਆਂ ਨੇ, ਕੀ ਕਾਰਨ ਹੈ ਕਿ ਜਿਹੜਾ ਸਾਡਾ ਸਿੱਖ ਦੀ ਨਵੀਂ ਪੀੜ੍ਹੀ ਹੈ ਉਹ ਸਿੱਖੀ ਤੋਂ ਦੂਰ ਜਾ ਰਹੀ ਹੈ? ਇੱਕ ਸਿੰਪਲ ਗੱਲ ਹੈ, ਮੈਂ ਤਾਂ ਇੰਨਾ ਜ਼ਿਆਦਾ ਲਰਨਡ ਨਹੀਂ ਹੈਗਾ, ਸਕਾਲਰ ਨਹੀਂ ਹੈਗਾ, ਪਰ ਜੋ ਮੈਂ ਜ਼ਿੰਦਗੀ ਵਿੱਚ ਪਿਛਲੇ ਕੁਛ ਸਾਲਾਂ ਵਿੱਚ ਹਜ਼ੂਰ ਸਾਹਿਬ ਨਾਲ ਜੁੜ ਕੇ ਜੋ ਸਿੱਖਿਆ ਹੈ, ਮੈਨੂੰ ਇੱਕ ਚੀਜ਼ ਸੀ, ਏਕ ਓਮਕਾਰ ਜੀ ਸਰਬੱਤ ਦਾ ਭਲਾ, ਮਾਨਸ ਕੀ ਜਾਤ ਸਭ ਇੱਕ ਪਛਾਣ ਦੋ, ਬਰਾਬਰ ਹੈ ਜੀ। ਫਿਰ ਅਸੀਂ ਸਾਡੇ ਹੀ ਪੰਜਾਬ ਦੇ ਵਿੱਚ ਇਹ ਕਿੱਥੋਂ ਆ ਗਿਆ, ਕੋਈ ਰਵੀਦਾਸ ਆ, ਕੋਈ ਮਜ਼ਹਬੀ ਸੀ, ਕੋਈ ਜੱਟ ਅਤੇ ਕੋਈ ਪਾਪਾ ਅਤੇ ਕੋਈ ਕੁਛ। ਆਈ ਫੀਲ ਬੈਡ। ਮੈਂ ਇੱਕ ਕਿਸੇ ਇੱਕ ਬੜਾ ਇੱਕ ਸੀਨੀਅਰ ਅਫਸਰ ਸੀ ਜੀ, ਉਹਦਾ ਨਾਂ ਸੀ ਸਿੱਧੂ, ਅਤੇ ਮੈਂ ਕਿਸੇ ਉਹਨੂੰ ਇੰਟਰੋਡਿਊਸ ਕਰਾ ਦਿੱਤਾ, ਮੈਂ ਕਿਹਾ ਮੀਟ ਮਿਸਟਰ ਸੰਧੂ ਜੀ। ਉਹ ਬਸ ਜਾ ਕੇ ਮੈਨੂੰ ਮੇਰਾ ਨਾਰਾਜ਼ ਹੋ ਗਿਆ, ਕਹਿੰਦਾ ਯਾਰ ਮੈਂ ਤੂੰ ਸਿੱਧੂ, ਮੈਂ ਸੰਧੂ ਬੋਲ ਦਿੱਤਾ। ਮੈਂ ਕਿਹਾ ਸੋਰੀ ਯਾਰ ਭੈਣ। ਕਹਿੰਦਾ ਨਹੀਂ ਯਾਰ ਤੈਨੂੰ ਨਹੀਂ ਪਤਾ ਸਿੱਧੂ ਇੰਝ ਹੁੰਦੇ ਨੇ, ਸੰਧੂ ਇੰਝ ਹੁੰਦੇ ਨੇ। ਕਿਆ ਬਾਤ ਹੈ, ਕਿਆ ਬਾਤ। ਗੁਰੂ ਮਹਾਰਾਜ ਜਾਂਦਾ ਹੈਗਾ, ਗੁਰੂ ਮਹਾਰਾਜ ਜਾਂਦਾ ਹੈ ਜੀ। ਮੈਨੂੰ ਰੋਣਾ ਆ ਰਿਹਾ ਸੀ ਉਸ ਵੇਲੇ, ਮੈਂ ਰੁੜਕੀ ਪੜਦਾ ਸੀ, ਤਾਂ ਮੈਨੂੰ ਪਤਾ ਲੱਗਾ ਮੈਂ ਪਾਪਾ ਹੁੰਦਾ। ਮੈਂ ਸੋਚਿਆ ਮੈਂ ਸਿੱਖ ਹੁੰਦਾ, ਤਾਂ ਪਤਾ ਲੱਗਾ ਮੈਂ ਪਾਪਾ ਵਾਂ, ਮੈਂ ਜੱਟ ਨਹੀਂ ਹਾਂ। ਫਿਰ ਪਤਾ ਲੱਗਾ ਜੱਟ ਅਲੱਗ ਹੁੰਦੇ ਨੇ, ਪਾਪਾ ਅਲੱਗ ਹੁੰਦੇ ਨੇ। ਇਹ ਅਸੀਂ ਗੁਰੂ ਮਹਾਰਾਜ ਦੀ ਜਾਂ ਤਾਂ ਅਖੰਡ ਪਾਠ ਨਾ ਕਰੀਏ, ਸਜਦੇ ਨਾ ਕਰੀਏ, ਚੱਲੇਗਾ? ਤੁਸੀਂ ਅੱਧੀ ਗੱਲ ਨਹੀਂ ਮੰਨ ਸਕਦੇ ਗੁਰੂ ਗੁਰੂ ਮਹਾਰਾਜ ਦੀ। ਜਾਂ ਤਾਂ ਪੂਰੀ ਗੁਰੂ ਗ੍ਰੰਥ ਸਾਹਿਬ ਪੂਰਾ ਵਿਸ਼ਵਾਸ ਕਰੋ 100.00%, ਜਾਂ ਜ਼ੀਰੋ। ਗੁਰੂ ਮਹਾਰਾਜ ਇੰਨੇ ਈਜ਼ੀ ਨੇ ਕਿ ਅਸੀਂ ਉਹਨਾਂ ਨੂੰ ਧੋਖਾ ਦੇ ਸਕਦੇ ਹਾਂ? ਕੀ ਬਾਤ ਹੈ, ਜਦੋਂ ਅਸੀਂ ਗੁਰੂ ਮਹਾਰਾਜ ਕੋਲ ਜਾਵਾਂਗੇ, ਜੇ ਸਾਡੀ ਅੱਖਾਂ ਹੀ ਚੁੱਕਣੀਆਂ ਨੇ, ਲਾਲਤ ਹੈਗੀ ਹੈ ਇਹੋ ਜਿਹੇ ਸਜਦੇ ਤੇ, ਸਜਦਾ ਕਰੋ ਹੀ ਨਹੀਂ, ਗੁਰਦੁਆਰਾ ਜਾਓ ਹੀ ਨਹੀਂ, ਅਖੰਡ ਪਾਠ ਕਰੋ ਨਹੀਂ। ਅਖੰਡ ਪਾਠ ਹੋ ਰਿਹਾ ਉੱਥੇ ਜੀ, ਉਹ ਜੋ ਦੇਖੋ ਜੀ, ਉਹ ਕਿਧਰੇ ਉਹ ਪਾਠੀ ਕਿੱਥੇ, ਉਹ ਪੰਜ ਦਾ ਪੇਜ ਦਾ ਅੱਗੇ ਵਧਾਲੇ ਉੱਤੇ, ਖਿਆਲ ਰੱਖੋ ਬੈਠੇ ਹੋਏ ਨੇ ਉੱਥੇ ਗੱਲ। ਅੱਛਾ ਭੈਣੇ ਉਹ ਕੀ ਹੋਇਆ, ਉਹ ਦਾਲ ਕਿਸੇ ਦਾਲ ਨੂੰ ਇੰਜ ਕਰਦੀ। ਅੱਛਾ ਸੁਰੇਸ਼ ਦਾ ਕੀ ਹੋਇਆ, ਉਹ ਕਿੱਥੇ ਗਿਆ, ਉੱਥੇ ਪਾਠ ਹੋ ਰਿਹਾ ਜੀ। ਇਹ ਫਿਰ ਹਿਪੋਕ੍ਰੇਸੀ ਹੋਈ ਨਾ। ਜੇ ਅਖੰਡ ਪਾਠ ਜੇ ਅਸੀਂ ਲੈ ਕੇ ਕਰਨਾ, ਆਪਣੇ ਆਪ ਕਰ ਲਓ। ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਜਿਹੜੀ ਇਸ ਚੀਜ਼ਾਂ ਕਰ ਰਹੇ ਹਾਂ ਨਾ, ਸਾਡੀ ਜਿਹੜੀ ਕਮਿਟਮੈਂਟ ਹੈ ਨਾ ਗੁਰੂ ਮਹਾਰਾਜ ਨਾਲ, ਉਹ ਫਾਲਟੀ ਹੈਗੀ ਹੈ, ਵੇਵਰਿੰਗ ਹੈਗੀ। ਇਹ ਉੱਥੇ ਵੀ ਦੇਖਿਆ ਜਿਹੜਾ ਐਡਾ ਵੱਡਾ ਇਵੈਂਟ ਸੀ, ਤੁਹਾਡੇ ਐਡਵਾਈਜ਼ਰ ਜਸਵੀਰ ਸਿੰਘ ਸਟੇਜ ਚਲਾ ਰਹੇ ਸੀ ਜਦੋਂ ਗੁਰਤਾ ਦਿਵਸ ਤੇ, ਔਰ ਸ਼੍ਰੋਮਣੀ ਕਮੇਟੀ ਜਿਹੜੀ ਆ ਸੰਤਾਂ ਨੂੰ ਜਿਨ੍ਹਾਂ ਨੇ ਲੰਗਰ ਲਾਏ ਉਹਨਾਂ ਨੂੰ ਸਨਮਾਨ ਕਰਨਾ ਚਾਹੁੰਦੀ ਸੀ, ਇੱਕ ਦਿਨ ਦਿੱਤਾ ਸੀ। ਜਦੋਂ ਸਟੇਜ ਐਸਸੀਪੀ ਨੂੰ ਦੇਣ ਲੱਗੇ, ਤੁਹਾਡੇ ਯਾਦ ਹੋਊਗਾ, ਤੁਸੀਂ ਉੱਥੇ ਸੀ ਉਸ ਟਾਈਮ? ਬਿਲਕੁਲ, ਮੈਂ ਯਾਦ ਹੈ। ਉੱਥੇ ਤੁਹਾਡੇ ਉੱਥੋਂ ਦੇ ਡਿਪਟੀ ਮੇਅਰ ਨੇ ਆ ਕੇ ਉੱਥੇ ਰੌਲਾ ਪਾਇਆ, ਐਸਜੀਪੀ ਸੀ ਚਲ ਗਏ। ਬੜੀ ਅਫਸੋਸ ਦੀ ਗੱਲ ਸੀ, ਕਿਉਂਕਿ ਸਾਡੇ ਅਵਤਾਰ ਸਿੰਘ ਮੱਕੜ ਜੀ ਐਸਜੀਪੀਸੀ ਦੇ ਪ੍ਰਧਾਨ ਸਨ, ਉਹਨਾਂ ਦਾ ਉਹਨਾਂ ਨੂੰ ਸਾਡੇ ਮਹਿਮਾਨ ਸਨ ਖਾਸ, ਐਸਾ ਚੀਜ਼ ਨਹੀਂ ਹੋਣੀ ਚਾਹੀਦੀ ਸੀ। ਅਫਸੋਸ ਹੈ, ਜਸਵੀਰ ਨੇ ਵਿਚਾਰੇ ਨੂੰ, ਉਹਨੇ ਸਗੋਂ ਉਹਨੂੰ ਦੋ ਤਿੰਨ ਹੋਰ ਲਾਠੀਆਂ ਵੀ ਪਈਆਂ ਜੀ ਉੱਥੇ, ਲੇਕਿਨ ਇਹ ਚੀਜ਼ਾਂ ਹੁਣ ਹੁੰਦੀਆਂ ਨੇ, ਚੀਜ਼ਾਂ ਤੇ ਹੋ ਰਹੀਆਂ ਨੇ ਤੇ ਹਿੰਦੁਸਤਾਨ ਦੇ ਵਿੱਚ ਸਭ ਦੇਖ ਰਹੇ ਨੇ ਲਾਈਵ ਦੇ ਵਿੱਚ ਦੁਨੀਆ ਦੀ ਗੱਲ। ਮੈਂ ਫੇਰ ਵਾਪਸ ਉੱਥੇ ਹੀ ਆ ਗਿਆ, ਫੇਰ ਵਾਪਸ ਤੀਜੀ ਵਾਰੀ ਆਉਣ ਲੱਗਾ ਜੀ। ਸਿਆਸਤ ਤੇ ਮਜ਼ਹਬ ਨੂੰ ਅਲੱਗ ਰੱਖੋ ਪਲੀਜ਼, ਤੇ ਅਸੀਂ ਤਾਂ ਕਹਿੰਦੇ ਹਾਂ ਸਿਆਸਤ ਤੇ ਮਜ਼ਹਬ ਸਾਡੀ ਸਿੱਖਾਂ ਦੀ ਇੱਕ ਹੈ। ਉਹ ਹੁਣ ਮੈਂ ਕੀ ਬੋਲ ਸਕਦਾ, ਅਫਸੋਸ ਹੈਗਾ, ਅਯੂ ਕਹਿ ਸਕਦਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ, ਕਿ ਮੈਂ ਗੁਰੂ ਮਹਾਰਾਜ ਦਾ ਕੰਮ ਕੀਤਾ ਹੈਗਾ, ਇਸ ਲਈ ਐਮ ਪੀ ਬਣ ਰਿਹਾ, ਮੈਨੂੰ ਪ੍ਰਾਈਜ਼ ਮਿਲ ਰਿਹਾ। ਮੈਂ ਕਿਹਾ ਨਹੀਂ ਪਲੀਜ਼ ਜੀ। ਤੇ ਅੱਜ ਕੱਲ ਕੀ ਤੁਹਾਡਾ ਹੈ, ਕਿਉਂਕਿ ਰਿਟਾਇਰਮੈਂਟ ਤੋਂ ਉਧਰੋਂ ਵੀ ਤੁਸੀਂ ਜਿਹੜਾ ਹੈ, ਰਿਟਾਇਰਮੈਂਟ ਜਦੋਂ ਮੇਰੀ ਹੋਈ 38 ਸਾਲ ਦੀ ਸਰਵਿਸ ਸੀ 2008 ਵਿੱਚ, ਹੁਣ ਮੈਂ ਕੁਝ ਕੰਪਨੀਆਂ ਦਾ ਚੇਅਰਮੈਨ ਹੈਗਾ, ਕੁਝ ਕੰਪਨੀਆਂ ਦਾ ਡਾਇਰੈਕਟਰ ਹੈਗਾ ਬੋਰਡ ਦੇ ਵਿੱਚ। ਪੰਜਾਬ ਦੇ ਵਿੱਚ ਖਾਸ ਤੌਰ ਤੇ ਹਰ ਰੋਜ਼ ਅਸੀਂ ਸੁਰਖੀਆਂ ਅਖਬਾਰਾਂ 'ਚ ਦੇਖਦੇ ਹਾਂ, ਇੱਕ ਐਕਸੀਡੈਂਟ ਹੋਇਆ, ਇੰਨੇ ਬੰਦੇ ਇੱਧਰ, ਪਰਿਵਾਰਾਂ ਦੇ ਪਰਿਵਾਰ ਖਤਮ ਨੇ, ਸੜਕਾਂ ਸਾਡੀਆਂ ਖੁੰਨੀ ਹੋ ਗਈਆਂ। ਤੁਸੀਂ ਪਸਰੀਚਾ ਸਾਹਿਬ, ਤੁਸੀਂ ਬੰਬੇ 'ਚ ਬੈਠੇ ਹੋ, ਲੇਕਿਨ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਟ੍ਰੈਜਡੀ ਹੈ, ਕੈਂਸਰ ਤੋਂ ਵੱਡੀ ਇਹਨੂੰ ਮੰਨਿਆ ਜਾਂਦਾ। ਤੁਹਾਡੇ ਟ੍ਰੈਫਿਕ ਮੈਨੇਜਮੈਂਟ ਕੀ ਕਹਿੰਦੀ ਹੈ ਕਿ ਕਿਸ ਤਰ੍ਹਾਂ ਇਹਨੂੰ ਕੀਤਾ ਜਾ ਸਕਦਾ? ਦੇਖੋ, ਅੱਜ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਸਾਰੀ ਦੁਨੀਆ ਵਿੱਚ ਜੀ ਹਰ ਸਾਲ 7 ਲੱਖ ਦੇ ਕਰੀਬ ਲੋਕ ਐਕਸੀਡੈਂਟਸ ਵਿੱਚ ਮਰਦੇ ਹੈਗੇ ਨੇ ਹਰ ਸਾਲ 7 ਲੱਖ। 1,45,000 ਦੀ ਕੰਟਰੀਬਿਊਸ਼ਨ ਸਾਡੇ ਦੇਸ਼ ਦੀ ਹੈਗੀ ਹੈ, 1,45,000 ਤੇ ਪੰਜਾਬ ਦੀ ਸਭ ਤੋਂ ਵੱਡੀ ਜ਼ਿਆਦਾ ਹੋਏਗੀ, ਪੰਜਾਬ ਮਾਰੋ ਸਭ। ਹੁਣ ਪ੍ਰੋਬਲਮ ਹੈਗੀ ਹੈ ਕਿ ਸਾਡੇ ਜਿਹੜੇ ਹਾਈਵੇ ਬੰਦੇ ਜਾ ਰਹੇ ਨੇ ਜੀ, ਚੀਜ਼ਾਂ ਬੰਦੀ ਜਾ ਰਹੀ ਹੈ, ਡਿਵੈਲਪਮੈਂਟ ਹੁੰਦੀ ਜਾ ਰਹੀ ਹੈ, ਪਰ ਜਿਹੜੇ ਹਾਈਵੇ ਐਟੀਕੇਟਸ ਹੈਗੇ ਨੇ, ਇੱਕ ਜਿਹੜੀ ਐਜੂਕੇਸ਼ਨ ਜਿਹੜੀ ਆਉਣੀ ਚਾਹੀਦੀ ਹੈ ਬਚਪਨ ਤੋਂ,
रोड सेफ्टी ट्रैफिक डिसिप्लिन दी ओ स्कूल कोर्स विच सोशल साइंस विच लाजमी होनी चाहिदी है ताकि बच्चे दा जड़ा बेंट ऑफ माइंड है जदों तक वड्डा होवे ही बिकम्स अ डिसिप्लिन पर्सन। असी मुंबई भी शुरू किया सी बड़े वड्डे पैमाने विच कोई एट ए टाइम 1.25 लाख बच्चे आर एस पी विच रोड सेफ्टी पेट्रोल बच्चे 9 से 14 साल की उम्र के उन्होंने इंज लैक्चर देने ट्रैफिक समझाना वो बच्चे फिर इन्ने पैट्रियॉट भी बन जाते ने सिखाया उन्होंने ट्रैफिक डिसिप्लिन रोड सेफ्टी वो केले का छिलका भी सुटेगा उन्होंने फादर से चुक के कहेंगे की किता पापा अपने आप चीज आ जाती है। डिसिप्लिन जरा है वो नैशनल करैक्टर की एक लोड़ हैगी है। मैं याद है कि मैं जापान गया सी मैं घड़ी खरीदी ते जो सेल्समैन पैक कर रहा सी मेरे को रेया नहीं गया मैं क्या गारंटी कार्ड किधर है वो मुंडा मुस्कुरा के बोलता है कहिंदा सारा देश गारंटी है। क्या बात है क्या बात गल हुई ना मैं सर 55 दे विच 1955 में स्कूल विच पढ़दा सी एक स्टोरी पढ़ी सी सच्ची ट्रू स्टोरी वो फिक्शन फुक्शन है या नहीं होंदे सी हैरी पॉटर वगैरह जड़े भी हैगे व्हाटएवर 1945 विच एटम बम दे बाद उत्थे बड़ा वड्डा अकाल पिया सी जापान दे विच दो बंदे हिंदुस्तानी ट्रैवल कर रहे सी ट्रेनिंग को खान नहीं मिल रहा सी ठीक है जापानी नु बोल रहे सी कि असीं तुहाडे देश बारे इन्ना कुछ सुनिया सी इत्थे कुछ खान नु नहीं मिलदा एक मुंडा उन्हां दी गल सुन रहा सी 10-12 साल का नीचे उतरिया खान दी चीजा लियाया कहिंदा खरीदोगे कहिंदे हां हां कहिंदे पर बहुत महंगी है ब्लैकमेल कर रहे बोलो कितने येन कहता इसकी कीमत ये है कि जब आप इंडिया वापस जाओ कभी किसी को ये मत कहना कि खाने को नहीं मिलता था। दैट इज कॉल्ड नेशनल करैक्टर वो लियाना है असी नेशनल करैक्टर लियाना है। तो सीसा साहब तुसी हर खेत्र दे विच जिथे भी गए तुसी अपना मैक्सिमम दिता और खुशी सानू इस गल दी भी है जिवें तुसी खुद कहे कि वाहिगुरु ने थानू ਤੁਹਾਡੇ ਤੇ ਬਖਸ਼ਿਸ਼ ਕੀਤੀ ਤੁਹਾਨੂੰ ਮੌਕਾ ਦਿੱਤਾ ਬਹੁਤ ਜ਼ਿਆਦਾ ਸਾਹਿਬ ਦਾ ਹੱਥ ਵਡਿਆਈ ਹੁੰਦੀ ਹੈ ਤੁਹਾਨੂੰ ਇਹ ਵਡਿਆਈ ਮਿਲੀ ਅਸੀਂ ਇਹ ਆਸ ਕਰਦੇ ਹਾਂ ਕਿ ਤੁਹਾਡੀ ਸਿਹਤ ਤੁਹਾਡੀ ਜਿਹੜੀ ਆ ਉਮਰ ਇੰਨੀ ਕੁ ਲੰਬੀ ਹੋਵੇ ਔਰ ਸਿਹਤ ਤੁਹਾਡੀ ਰਹੇ ਕਿ ਤੁਸੀਂ ਸਾਡੇ ਸਮਾਜ ਨੂੰ ਸਿੱਖ ਸਮਾਜ ਨੂੰ ਔਰ ਸਾਰੇ ਸਮਾਜ ਨੂੰ ਜਿਵੇਂ ਤੁਸੀਂ ਅੱਜ ਇੱਕ ਬਹੁਤ ਵੱਡੀ ਗੱਲ ਜ਼ੋਰ ਦੇ ਕੇ ਕਹੀ ਹੈ ਕਿ ਸਿਆਸਤ ਅਤੇ ਮਜ਼ਹਬ ਦੋ ਅਲੱਗ ਅਲੱਗ ਚੀਜ਼ਾਂ ਨੇ ਔਰ ਸਾਡਾ ਜਿਹੜਾ ਮਜ਼ਹਬ ਹੈ ਮਾਨਸ ਕੀ ਜਾਤ ਜੋੜਦਾ ਹੈ ਸਵੇ ਇੱਕ ਪਹਿਚਾਣ ਵੋ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਮੈਸੇਜ ਹੈ ਉਹ ਦੇ ਰਹੇ ਹੋ ਬਹੁਤ ਬਹੁਤ ਸ਼ੁਕਰੀਆ ਅੱਜ ਤੁਸੀਂ ਟਾਈਮ ਟੀ ਵੀ ਦੇ ਦਰਸ਼ਕਾਂ ਨਾਲ ਜਿਹੜੀ ਸਾਂਝ ਪਾਈ ਹੈ ਮੇਰਾ ਇਹ ਮੇਰੀ ਆਸ ਹੈ ਔਰ ਮੈਨੂੰ ਮੈਂ ਅਰਦਾਸ ਵੀ ਕਰਦਾ ਕਿ ਇਹ ਸਾਂਝ ਸਾਡੀ ਲਗਾਤਾਰ ਬਣੀ ਰਹੇਗੀ ਜਦੋਂ ਤੁਸੀਂ ਫਿਰ ਆਓਗੇ ਕਿਸੇ ਹੋਰ ਸਬਜੈਕਟ 'ਤੇ ਹੋਰ ਵਿਸ਼ੇ 'ਤੇ ਖੁੱਲ੍ਹ ਕੇ ਗੱਲਾਂ ਹੋਣਗੀਆਂ ਅੱਜ ਤੁਸੀਂ ਬਹੁਤ ਖੁੱਲ੍ਹ ਕੇ ਗੱਲਾਂ ਕੀਤੀਆਂ ਨੇ ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਵੈਰੀ ਮੱਚ ਮੈਂ ਵੀ ਆਪਣੇ ਸਭ ਨੂੰ ਜਿੰਨਾ ਮੈਨੂੰ ਇੰਨਾ ਤੁਸੀਂ ਮੈਨੂੰ ਪਿਆਰ ਮੁਹੱਬਤ ਦਿੰਦੇ ਹੋ ਮੇਰੇ 'ਤੇ ਵਿਸ਼ਵਾਸ ਰੱਖਿਆ ਮੈਂ ਤੁਹਾਨੂੰ ਇੰਨਾ ਵਿਸ਼ਵਾਸ ਦਿਲਾਉਣਾ ਚਾਹੁੰਦਾ ਕਿ ਤੁਹਾਡਾ ਕਦੀ ਵਿਸ਼ਵਾਸ ਨਹੀਂ ਤੋੜਾਂਗਾ। ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।